दलजीत अजनोला। दोस्तों साड़ी अक्सर कोशिश होंदी है कि जो कोई व्यक्ति आवाम की गल करता, लोगों की गल करता, जनहित की गल करता, ज कोई किसी मुकाम से पहुँचता है तो असी उन्होंने इस मंच से लिया के उन्होंने नाल गलबात करते हैं, उन्होंने संघर्ष की, उन्होंने जीवन की, नाल दी नाल उस अचीवमेंट की जी उन्होंने अपने लाइफ के टारगेट अचीव किया होंगे। सो अज इस तो एक अलग तरह की असी गल करते हैं। साढ़े नाल मौजूद ने पुलिस के सब इंस्पैक्टर जोड़े आ परिवारी ने पुलिस चौकी कोटपुरी जिन्होंने पुलिस की ड्यूटी के नाल नाल गायकी का बहुत शौक आ और वक् वक् समय से वक् वक् चाहे वह सूफी है चाहे मौजूदा कलाकार चाहे किस तरह की है वो पूरी मेहनत और परपक्ता के नाल काम करते हैं तो वो दोनों चीज़ा किस तरह पैरल रखते हैं अपनी ड्यूटी भी बखूबी निभाते हैं नाल कलाकारी भी पूरा पूरा टाइम देंगे तो नाल असी इस संबंधी उन्होंने गल करेंगे नाल उन्होंने परिवार के ड्यूटी संबंधी कि किस तरह तो वही गल इतने दस दी है कि कोविड के दौरान जो पुलिस को महकमे को अपनी जागरूक करने लोगों को कोविड तो जागरूक करने जो कलाकार की लोड़ पड़ी सी उदो पुलिस के योजे कलाकार ने भी अपने गीतों राही जोड़ा अपने बोलों राही लोगों जागरूक किया कि इस जी जी बीमारी है इसको किस तरह बचाया जाता और कि नुकसान आ। सो मल्ली साहब तो स्वागत है जी लिविंग इंडिया न्यूज़ पर जी। सब तो पहला मैं बहुत धन्यवादी हाँ सरदार दलजीत सिंह अजनोला साहब का जिन्होंने सानू अपने रूबरू किया तो साड़ी जी पब्लिक आदि रूबरू करने का मौका दिता। मैं फिर शुक्रिया अदा करता सरदार दलजीत सिंह अजनोला साहब। मल्ली साहब सब तो पहला साढ़े दर्शकों ये दसो कि तुम पुलिस कदों ज्वाइन की एक कलाकारी का शौक कदों तो पैदा हुआ? सब तो पहला जी मैं साल 10/5/1999 पंजाब पुलिस में गुरदासपुर कॉन्स्टेबल भर्ती होया सी। उस तो बाद जी मैं फिर अपनी लोअर की 3 साल बाद फिर मैं हौली हौली प्रमोशन पौड़ियाँ चढ़िया जी फिर मैं थानेदार बनया हूँ मैं पिछले कोर्स करके आया जी सब इंस्पैक्टर का तो हूँ मैं मौजूदा जोड़े है चौंकी कोटपुरी विखे थाना मालपुर डिस्ट्रिक्ट हुशियारपुर विखे सेवा निभा रहे पब्लिक की सेवा कर रहे जी। मल्ली साहब असी गल करिए जिथे डिपार्टमेंट की तुम गल की अपनी इस मंजिल तक पहुँचने की साढ़े दर्शकों के नाल गल की है एक गायकी का शौक जोड़ा बहुत एक अलग जहाँ होंगे पुलिस के नाल गायकी का मेल जो अक्सर लोगों ने गल करिए तो लोग ये लगते हैं कि ये किस तरह पॉसीबल हो सकता है पुलिस का तो गायकी का पर तुम दोनों बहुत वधिया तरीके गायकी का सुमेल हो तुम ये कर रहे हो ये किस तरह तुम जो शुरू किया कदों शुरू किया जी? देखो जी गायकी का जरा मेरे बचपन तो शौक सगा ये मैं साल 1999 अपनी पहली कैसेट कढ़ी सी यार वाले क्योंकि अक्सर मैं जोड़ा वा मेले लाता सहलों मतलब मेलों के जाना उत्तर एक दो गीत बोल लेने फिर मैं रियाज भी करदा हारमोनीयम चंगी तरह प्ले कर लेना जी। फिर मेरी साल 1999 कैसेट आई सी जी मल्टी कैसेट कैसेट सी यार दा विआह ये वी डी बी कंपनी गुरदासपुर वाले मेरी कैसेट कढ़ी सी जिद मैंने काफ़ी मतलब पब्लिक वालों तो सारे सज्जणा मित्रों बड़ा सहयोग मिले तो मेरा यार दा विआह गाना काफ़ी लोगों में चर्चित होया सी जी। सर आपां गल करिए रियाज की क्योंकि कलाकारी जिवें स्टेज करते हो कभी बहुत सारा ड्यूटी के दौरान बड़ी प्रॉब्लम आती है तो जो स्टेज करते उसके लिए रियाज की जरूरत है क्योंकि दर्शकों की स्रोतों की वाह वाह कटने लिए बहुत मेहनत करनी पैंती है जी। तुम हारमोनीयम बहुत वधिया तरीके प्ले कर लें ये समा किस तरह मेनटेन करते हो किस तरह समा कटते हो? देखो जी मैं ना जो मेरी ड्यूटी तो टाइम मिलता हारमोनीयम अपनी गड्डी के बच्चे रखता ठीक है जी जो कहीं मेरी पोस्ट हो जाती थी हारमोनीयम अपने नाल लै जाता सदियाँ जड़ियाँ सुरा मैं हमेशा ही उन्होंने प्ले करता रहता है जिद अपना मेरा थोड़ा टाइम जो निकलता से ड्यूटी तो फ्री होंगे सके उदो आप थोड़ा रियाज भी कर लीजिए सही तो अपने गाने दो चार बोल लीते सके। मल्ली साहब जिमें तुम दसिया कि ड्यूटी के दौरान भी हारमोनीयम वाली गली ड्यूटी भी तुम करते हो तो कई बार अफसर के बीच किस इस चीज़ को लेके कि मल्ली इस तरह दोनों काम कर रहा कभी कोई किसी तरह की यहोजी घटना जी जेहन च हो जो लगा हो अफसर ने तुम अप्रीशिएट किया जैसे के टू किया कोई यहोजी गलबात नहीं जी मेरे मानयोग साढ़े अफसर साहबान ने मैंने अप्रीशिएट ही किया मतलब कोई किंतु परंतु मैंने नहीं किया जी जो करोना रहा जी जो साल 1999 करोना आया जी उदो मैं अपने साढ़े मानयोग एस एस पी साहब सरदार सतेंद्र सिंह जो इस मौके मौजूद एस एस पी अमृतसर देहाती लगे उन्होंने देखरेख में मैं एक गीत कढ़िया सी करोना दे विच जी देश मेरे दे वासियो एक रल के मुहिम चलाइए इस करोना वायरस नूं बस इत्थे ही ठल पाइए जी। वो जिहड़ा मेरा करोना वायरस गाना सीगा मतलब काफ़ी जागरूक होया सी उहदे विच साडे मानयोग सी एम साहब सी सरदार कैप्टन अमरिंदर सिंह साडे डी जी पी साहब सी उन्होंने मैनूं काफ़ी एप्रीशिएट किया तो मेरा मतलब काफ़ी चैनलों पर इंटरनेशनल चैनलों पर भी यह गाना मेरा चलिया सीगा जी जिद मतलब लोग उस काफ़ी जागृत हुए थे। मल्ली साहब आप इस गुफ्तगू अगे बधाइए इस तो पहला आप इस तो यूनिफॉर्म के परिवार में साढ़े स्रोतियों दो बोल जो चर्चित और पसंदीदा गीत जरूर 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 अजनोला साहब जी
ਢਾੜਿਓ ਟੁੱਟੇ ਫੁੱਲ ਦੁਬਾਰਾ ਜੁੜਦੇ ਨਹੀਂ ਹੁੰਦੇ ਤੇ ਛੱਡੇ ਤੀਰ ਕਮਾਨੋ ਵਾਪਸ ਮੁੜਦੇ ਨਹੀਂ ਹੁੰਦੇ ਵਾਰ ਵੀ ਖਾਲੀ ਜਾਂਦੇ ਪਈ ਨੰਗੀਆਂ ਤਲਵਾਰਾਂ ਦੇ ਹਾਏ ਦੁਨੀਆਂ ਉੱਤੇ ਨਾ ਨਹੀਂ ਰਹਿੰਦੇ ਕਦੇ ਗਦਾਰਾਂ ਦੇ ਉਹ ਭਗਤ ਸਿੰਘ ਦੀ ਫੋਟੋ ਜੇਕਰ ਲੱਗਦੀ ਨੋਟਾਂ 'ਤੇ ਭਗਤ ਸਿੰਘ ਦੀ ਫੋਟੋ ਜੇਕਰ ਲੱਗਦੀ ਨੋਟਾਂ 'ਤੇ ਰਾਜਨੀਤੀ ਵੀ ਚੱਲਦੀ ਰਹਿਣੀ ਫਿਰ ਵੀ ਵੋਟਾਂ 'ਤੇ ਉਹ ਮਾਵਾਂ ਦੇ ਹੀਰੇ ਦਿਲੋਂ ਭੁਲਾਉਣੇ ਸੌਖੇ ਠੁੱਕ ਬੱਲੀਏ ਨੀ। ਬਹੁਤ ਵਧੀਆ ਮਲਿਕ ਸਾਹਿਬ, ਬਹੁਤ ਵਧੀਆ। ਹੁਣ ਅਸੀਂ ਆਪਣੀ ਇਸ ਗੁਫ਼ਤਗੂ ਨੂੰ ਆਰਾਮ ਦਿੰਦੇ ਹੋਏ ਅਸੀਂ ਇਹ ਗੱਲ, ਜੇ ਕੋਈ ਜਿਹੜੀ ਗੱਲ ਮੈਂ ਇਸ ਗੁਫ਼ਤਗੂ ਦੇ ਦੌਰਾਨ ਤੁਹਾਡੀ ਲਾਈਫ ਨੂੰ ਲੈ ਕੇ ਜਾਂ ਗਾਇਕੀ ਨੂੰ ਲੈ ਕੇ ਵਿਸਰ ਗਿਆ ਅਤੇ ਤੁਸੀਂ ਸਾਡੇ ਸਰੋਤਿਆਂ ਨੂੰ ਉਹ ਕਹਿਣੀ ਚਾਹੁੰਦੇ ਹੋ ਉਹ ਜ਼ਰੂਰ ਆਪਣੇ ਪਰਿਵਾਰ ਬਾਰੇ ਮੈਂ ਦੱਸੋ। ਜੀ ਬਿਲਕੁਲ, ਦੇਖੋ ਜੀ, ਮੇਰਾ ਜਿਹੜਾ ਪਿਛੋਕੜ ਹੈ ਡਿਸਟ੍ਰਿਕਟ ਗੁਰਦਾਸਪੁਰ ਦਾ, ਮੇਰੇ ਫਾਦਰ ਸਾਹਿਬ ਜੇ ਸਰਦਾਰ ਭਜਨ ਸਿੰਘ ਸੀ, ਉਹ ਪੁਲਿਸ ਵਿੱਚ ਭਰਤੀ ਸੀਗੀ, ਉਹਨਾਂ ਦੀ ਬਦੌਲਤ ਮੈਂ ਇਸ ਮਹਿਕਮੇ ਵਿੱਚ ਆਇਆ ਜੀ ਫਾਦਰ ਸਾਹਿਬ ਜੀ ਨੇ। ਠੀਕ ਹੈ ਜੀ, ਮੇਰੇ ਦੋ ਬ੍ਰਦਰ ਹੈ, ਇੱਕ ਮੇਰੇ ਤੋਂ ਛੋਟਾ ਮਾਸਟਰ ਹੈ, ਇੱਕ ਮੇਰਾ ਛੋਟਾ ਬ੍ਰਦਰ, ਉਹ ਇੰਗਲੈਂਡ ਵਿੱਚ ਰਹਿੰਦਾ। ਮੇਰੀ ਜਿਹੜੀ ਫੈਮਿਲੀ ਹੈ, ਮੇਰੀ ਵਾਈਫ ਅਤੇ ਮੇਰੇ ਬੱਚੇ ਇਸ ਟਾਈਮ ਇੰਗਲੈਂਡ ਦੇ ਵਿੱਚ ਰਹਿੰਦੇ ਆ, ਮੇਰਾ ਬੇਟਾ ਵੀ ਇੰਗਲੈਂਡ 'ਚ ਹੈ, ਮੇਰੀ ਲੜਕੀ ਵੀ ਇੰਗਲੈਂਡ 'ਚ ਹੈ ਅਤੇ ਮੇਰੀ ਵਾਈਫ ਵੀ ਇੰਗਲੈਂਡ 'ਚ। ਸਿਰਫ ਮੈਂ ਇੱਥੇ ਇਕੱਲਾ ਰਹਿੰਦਾ ਜੀ, ਮੈਂ ਕਿ ਮੇਰੀ ਸੇਵਾ ਕਰਦਾ ਅਤੇ ਨਾਲ ਹੀ ਆਪਣੀ ਗਾਇਕੀ ਦੀ ਸੇਵਾ ਕਰ ਰਿਹਾ ਜੀ। ਰਿਟਾਇਰਮੈਂਟ ਤੋਂ ਬਾਅਦ ਮੈਂ ਵੀ ਬਾਹਰ ਚਲੇ ਜਾਣਾ ਜੀ। ਰਿਟਾਇਰਮੈਂਟ ਤੋਂ ਬਾਅਦ ਤੁਸੀਂ ਗੱਲ ਕੀਤੀ ਹੈ, ਰਿਟਾਇਰਮੈਂਟ ਤੋਂ ਬਾਅਦ ਬਾਹਰ ਜਾਣਾ, ਜਿਹੜੇ ਇੱਥੇ ਦੇ ਲੋਕ ਆ, ਤੁਹਾਡੇ ਪ੍ਰਸ਼ੰਸਕ ਆ, ਤੁਹਾਡੇ ਹਿਤੈਸ਼ੀ ਆ, ਉਹ ਇਹ ਚੀਜ਼ਾਂ ਸੁਣਨ, ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਫਿਰ? ਨਹੀਂ, ਮੈਂ ਦੇਸ਼ ਛੱਡ ਕੇ ਨਹੀਂ ਜਾਣਾ ਜੀ, ਕਿਤੇ ਕਿਤੇ ਜਾਣਾ ਕਰਨਾ ਰਹਿਣਾ, ਹਰਿਆਸ਼ ਆਪਣੀ ਇੱਥੇ ਰਹੋਗੇ ਜੀ। ਓਕੇ, ਕਿਉਂਕਿ ਆਪਣਾ ਜਿਹੜਾ ਪੰਜਾਬ ਹੈ ਜੀ, ਇਹਦੇ ਨਾਲ ਸਾਡਾ ਮੋਹ ਪਿਆਰ ਬਹੁਤ ਹੈ। ਠੀਕ ਹੈ ਜੀ, ਪੰਜਾਬ ਵਰਗੀ ਕੋਈ ਰੀਸ ਨਹੀਂ, ਕਿਸੇ ਦੇਸ਼ ਦੇ ਕੋਨੇ ਦੇ, ਕਿਸੇ ਪੂਰੇ ਵਰਲਡ ਦੇ ਕੋਨੇ 'ਤੇ ਚੱਲ ਜਾਓ, ਪੰਜਾਬ ਵਰਗੀ ਕੋਈ ਰੀਸ ਨਹੀਂ। ਠੀਕ ਹੈ ਜੀ, ਪੰਜਾਬ ਨਾਲ ਹਮੇਸ਼ਾ ਮੇਰਾ ਪਿਆਰ ਆ, ਆਪਾਂ ਇੱਥੇ ਰਹਿਣਾ, ਸਿਰਫ ਉੱਥੇ ਆਪਣੇ ਪਰਿਵਾਰ ਕੋਲ ਮਹੀਨਾ ਡੇਢ ਜਾਣਾ ਕਰਨਾ, ਫਿਰ ਆਪਾਂ ਵਾਪਸ ਆਪਣੇ ਪੰਜਾਬ ਦੀ ਧਰਤੀ 'ਤੇ ਰਹਿਣਾ। ਗਾਇਕੀ ਦੇ ਵਿੱਚ ਭਵਿੱਖ ਨੂੰ ਲੈ ਕੇ ਕੀ ਤੁਸੀਂ ਕਹਿਣਾ ਚਾਹੁੰਦੇ ਹੋ? ਗਾਇਕੀ ਦੇ ਮੈਂ ਕਹਿੰਦਾ ਜੀ, ਦੇਖੋ ਜਿਹੜੇ ਅੱਜ ਕੱਲ੍ਹ ਦੇ ਗਾਇਕ ਆ, ਸਾਫ਼ ਸੁਥਰੀ ਗਾਇਕ ਗਾਇਕੀ ਗਾਓ, ਜਿਹੜਾ ਸਾਡਾ ਪਰਿਵਾਰ, ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ ਜਿਹੜੀਆਂ ਸਾਹਮਣੇ ਬਹਿ ਕੇ ਚੰਗੀ ਤਰ੍ਹਾਂ ਸੁਣ ਸਕਣ ਕਿ ਵਾਕਈ ਇਸ ਗਾਇਕ ਨੇ ਕੋਈ ਵਧੀਆ ਬੋਲ ਬੋਲੇ ਆ, ਜਿਹਦੇ ਨਾਲ ਸਾਡੀ ਸੋਭਾ ਹੋਵੇ। ਕਿਉਂਕਿ ਕਈ ਅੱਜ ਕੱਲ੍ਹ ਉਹ ਗਾਣੇ ਆ ਰਹੇ ਆ, ਨਿਗੇਜ ਗਾਣੇ ਆ ਰਹੇ, ਜਿਹਦੇ ਨਾਲ ਸਾਡਾ ਪਰਿਵਾਰ ਨਹੀਂ ਵੇਖ ਸਕਦਾ। ਜਿਹੜੇ ਅੱਜ ਕੱਲ੍ਹ ਦੇ ਜਨਰੇਸ਼ਨ ਬੱਚੇ ਜਿਹੜੇ ਆ, ਉਹ ਹਮੇਸ਼ਾ ਨਾ ਉਹ ਉਸ ਚੀਜ਼ ਨੂੰ ਪਸੰਦ ਕਰ ਰਹੇ ਆ, ਜਿਹੜੇ ਸਾਡੇ ਪੁਰਾਣੇ ਨੇ, ਪੁਰਾਣੇ ਬਜ਼ੁਰਗ ਨੇ, ਸਾਡੀਆਂ ਮਾਤਾ ਨੇ, ਜਿਹੜੇ ਪੁਰਾਣੇ ਵੀਰ ਮੇ ਵੀਰ ਭਰਾ ਨੇ, ਉਹ ਹਮੇਸ਼ਾ ਸਾਫ਼ ਸੁਥਰੀ ਗਾਇਕੀ ਸੁਣਦੇ ਆ। ਹਾਂ, ਬਹੁਤ ਬਹੁਤ ਧੰਨਵਾਦ ਮਲਿਕ ਸਾਹਿਬ। ਥੈਂਕ ਯੂ, ਧੰਨਵਾਦ ਜੀ, ਧੰਨਵਾਦ। ਦੋਸਤੋ, ਇਹ ਸਨ ਬਲਵਿੰਦਰ ਸਿੰਘ ਮਲਿਕ, ਸਬ ਇੰਸਪੈਕਟਰ ਜਿਹੜੇ ਪੰਜਾਬ ਪੁਲਿਸ ਦੇ ਵਿੱਚ ਮੌਜੂਦਾ ਚੌਕੀ ਇੰਚਾਰਜ ਕੋਰਟ ਤੋਂ ਹੀ ਥਾਣਾ ਮਾਲਪੁਰ ਨੇ, ਅਤੇ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਸਾਨੂੰ। ਤੁਸੀਂ ਵੀ ਦੇਖਿਆ ਕਿ ਕਿਸ ਤਰ੍ਹਾਂ ਮੁਲਾਜ਼ਮਤ ਹੈ ਪੁਲਿਸ ਦਾ ਅਤੇ ਗਾਇਕੀ ਦਾ ਸੁਮੇਲ ਇੱਕ ਪੂਰੀ ਤਰ੍ਹਾਂ ਨੇ, ਅਤੇ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਤੱਥ ਜਿਹੜੇ ਅਸੀਂ ਗੱਲ ਕੀਤੀ ਸੀ ਤਸਦੀਕ ਕਰਦਿਆਂ ਉਹਨਾਂ ਨੇ ਜਿੱਥੇ ਸ਼ਬਦਾਂ ਦੇ ਬੋਲ, ਗਾਣਿਆਂ ਦੇ ਬੋਲ ਵੀ ਸਾਡੇ ਸਰੋਤਿਆਂ ਦੇ ਨਾਲ ਸਾਂਝੇ ਕੀਤੇ ਆ, ਅਤੇ ਨਾਲ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਡਿਊਟੀ ਦੇ ਨਾਲ ਨਾਲ ਵੀ ਉਹ ਰਿਆਜ਼ ਵੀ ਆਪਣਾ ਪੂਰਾ ਰੱਖਦੇ ਆ, ਅਤੇ ਪਰਿਵਾਰ ਸੰਬੰਧੀ ਵੀ ਦੱਸਿਆ। ਸੋ ਅੱਜ ਦੇ ਸਮੇਂ ਵਿੱਚ ਡਿਊਟੀ ਦੇ ਨਾਲ ਨਾਲ ਗਾਇਕੀ ਨੂੰ ਪੈਦਲ ਰੱਖਣਾ, ਟੇਪ ਕੱਢਣੀ ਨਾਲ ਦੀ ਨਾਲ, ਗੀਤ ਨੂੰ ਆਪਣੇ ਮਾਨਸਿਕ ਜਿਹੜਾ ਸ਼ੌਕ ਕਹਿ ਸਕਦੇ ਹਾਂ ਉਹਨੂੰ ਨਾਲ ਬਰਾਬਰ ਰੱਖਣਾ ਬਹੁਤ ਮੁਸ਼ਕਲ ਕੰਮ ਆ, ਪਰ ਫਿਰ ਵੀ ਜਿੱਥੇ ਕਿਤੇ ਮਾਂ ਸਰਸਵਤੀ ਦੀ ਕਿਰਪਾ ਹੁੰਦੀ ਹੈ ਅਤੇ ਇਹੋ ਜਿਹੇ ਲੋਕ ਹਮੇਸ਼ਾ ਆਪਣੇ ਲਾਈਫ ਦੇ ਵਿੱਚ ਸਕਸੈਸ ਹੁੰਦੇ ਆ, ਅਤੇ ਸਾਡੀ ਵੀ ਇਹ ਕੋਸ਼ਿਸ਼ ਹੁੰਦੀ ਹੈ ਕਿ ਇਹੋ ਜਿਹੇ ਲੋਕਾਂ ਨੂੰ ਆਪਣੇ ਮੰਚ 'ਤੇ ਲਿਆਈਏ, ਤਾਂ ਕਿ ਬਹੁਤ ਸਾਰੇ ਲੋਕ ਜੋ ਇਹੋ ਜਿਹੇ ਕਿੱਤੇ ਅਪਣਾਉਣਾ ਚਾਹੁੰਦੇ ਆ ਜਾਂ ਦੋਨੋਂ ਜਣ ਪੈਰਲ ਆਪਣਾ ਕਰਨਾ ਚਾਹੁੰਦੇ ਲਾਈਫ ਦੇ ਵਿੱਚ। ਦਿਲੋਂ ਭੁਲਾਉਣੇ ਸੌਖੇ ਨਹੀਂ, ਹਾਏ ਦੇਸ਼ ਦੀ ਖਾਤਰ ਮਰ ਗਏ ਯੋਧੇ ਵਾਪਸ ਆਉਣੇ। ਬਹੁਤ ਵਧੀਆ, ਬਹੁਤ ਵਧੀਆ ਮਲਿਕ ਸਾਹਿਬ, ਬਹੁਤ ਸੁਰੀਲੇ ਬੋਲਾਂ ਦੇ ਨਾਲ ਤੁਸੀਂ। ਮਲਿਕ ਸਾਹਿਬ, ਆਪਾਂ ਮੌਜੂਦਾ ਸਮੇਂ 'ਤੇ ਆਈਏ, ਬਹੁਤ ਸਾਰੇ ਕਲਾਕਾਰ ਜਿਹੜੇ ਰਿਆਜ਼ ਤੋਂ ਬਗੈਰ ਪੈਸੇ ਦੀ ਜ਼ੋਰ 'ਤੇ ਦਿਲ ਜਿਹੜਾ ਦਿਨੋਂ ਦਿਨ ਰਾਤ ਦੀ ਰਾਤ ਸਵੇਰੇ ਕਲਾਕਾਰ ਬਣਨੇ ਚਾਹੁੰਦੇ ਆ ਜਾਂ ਬਣਦੇ ਆ, ਪਰ ਉਹ ਆਪਣੀ ਹਿੱਕ ਦੀ ਜ਼ੋਰ ਨਾਲ, ਇੱਕ ਸ਼ਬਦ ਆ ਹਿੱਕ ਦੀ ਜ਼ੋਰ ਦੇ ਨਾਲ ਗਾਉਣਾ, ਉਹ ਨਹੀਂ ਗਾ ਸਕਦੇ, ਉਹ ਲੋਕਾਂ ਦੇ ਵਿੱਚ ਕਿੰਨਾ ਕੁ ਮਨੋਰੰਜਨ ਆਪਾਂ ਸਮਝਦੇ ਹਾਂ ਵੀ ਉਹ ਸਾਰਥਿਕ ਆ ਆਪਣੀ ਉਸ ਕਲਾ ਦੇ ਵਿੱਚ। ਵੇਖੋ ਜੀ, ਅੱਜ ਕੱਲ੍ਹ ਜਿਹੜਾ ਸਿਸਟਮ ਸੀ ਨਾ ਜਿਹੜਾ ਚੱਲ ਰਿਹਾ, ਪਹਿਲਾਂ ਤਾਂ ਜਦੋਂ ਮੈਂ ਸਾਡੀਆਂ ਕੈਸਟਾਂ ਆਉਂਦੀਆਂ ਸੀ ਜੀ, ਉਦੋਂ ਕੈਸਟ ਚੱਲਦੀ ਸੀ ਜਿਹਦੇ ਵਿੱਚ ਆਪਾਂ ਅੱਠ ਅੱਠ ਗੀਤ ਬੋਲਦੇ ਸੀ। ਅੱਜ ਕੱਲ੍ਹ ਤਾਂ ਵੇਖੋ ਜੀ ਕੰਪਿਊਟਰਾਈਜ਼ ਜ਼ਮਾਨਾ ਜੀ, ਬਿਲਕੁਲ ਕੰਪਿਊਟਰਾਈਜ਼ ਜ਼ਮਾਨਾ, ਤੁਸੀਂ ਇੱਦਾਂ ਹੀ ਬੋਲ ਬੋਲ ਦਿਓ ਜਿੱਦਾਂ ਤੁਸੀਂ, ਤੁਹਾਨੂੰ ਨਹੀਂ ਕੁਛ ਆਉਂਦਾ, ਤੁਸੀਂ ਇੱਦਾਂ ਬੋਲ ਦਿਓ, ਤੁਹਾਨੂੰ ਕੰਪਿਊਟਰ ਨੇ ਪੂਰਾ ਸੈੱਟ ਕਰਕੇ ਦੇ ਦੇਣਾ। ਉਹ ਬੰਦਾ ਅੱਜ ਕੱਲ੍ਹ ਜਿਹਦੇ ਕੋਲ ਪੈਸਾ, ਜਿਸ ਬੰਦੇ ਕੋਲ ਪੈਸਾ ਹੈ, ਉਹ ਆਪਣੇ ਇੱਦਾਂ ਲਫ਼ਜ਼ ਬੋਲ ਦੂਗਾ ਮਾੜਾ ਮੋਟਾ, ਉਹਨੂੰ ਰਿਆਜ਼ ਦਾ, ਉਹਨੂੰ ਨਹੀਂ ਪਤਾ ਹਰਮੋਨੀਅਮ ਕੀ ਚੀਜ਼ ਆ। ਕਹੀ ਅੱਜ ਕੱਲ੍ਹ ਉਹ ਕਲਾਕਾਰ ਨੇ ਜਿਹਨਾਂ ਨੂੰ ਨਹੀਂ ਪਤਾ ਹਰਮੋਨੀਅਮ ਕੀ ਚੀਜ਼ ਆ, ਸੁਰ ਕੀ ਚੀਜ਼ ਹੈ। ਠੀਕ ਹੈ ਜੀ, ਪਰ ਉਹ ਲਾਈਵ ਸਟੇਜ ਨਹੀਂ ਗਾ ਸਕਦੇ, ਸਿਰਫ ਸੀ ਡੀ ਲਾ ਕੇ ਪਿੱਛੇ ਮੂਨ ਆਪਣੀ ਮੂਵਮੈਂਟ ਕਰ ਸਕਦੇ। ਸੋ ਮਲਿਕ ਸਾਹਿਬ, ਅਸੀਂ ਗੱਲ ਕਰੀਏ ਵੀ ਸੰਗੀਤ ਦੇ ਵਿੱਚ, ਗੀਤ ਦੀ ਦੁਨੀਆ, ਚਾਹੇ ਉਹ ਸੂਫੀ ਆ ਚਾਹੇ ਸੱਭਿਆਚਾਰ ਆ ਕਿਸੇ, ਉਹਦੇ ਵਿੱਚ ਜਿੱਥੇ ਰਿਆਜ਼ ਦੀ ਲੋੜ ਆ, ਉੱਥੇ ਨਾਲ ਦੀ ਨਾਲ ਇਹ ਵੀ ਆ ਉਹਦੇ ਸੁਰਤਾਲ ਦੀ ਜਾਣਕਾਰੀ ਹੋਣੀ ਜ਼ਰੂਰੀ ਹੈ।
ਜਿਵੇਂ ਹੁਣ ਤੁਸੀਂ ਗੱਲ ਕਰਦੇ ਹੋ ਇਹ ਆਪ ਲਿਖਦੇ ਵੀ ਹੋ, ਤੁਹਾਡੀਆਂ ਕੈਸਟਾਂ ਵੀ ਬਹੁਤ ਆਈਆਂ ਜਿੰਨੀਆਂ ਵੀ ਸਮੇਂ ਦਾ ਡਿਊਟੀ ਦੇ ਨਾਲ ਕਰਨੀਆਂ, ਬਹੁਤ ਮੁਸ਼ਕਿਲ ਆ ਸਾਡੇ ਦਰਸ਼ਕ ਜਾਂ ਸਰੋਤੇ ਇਸ ਚੀਜ਼ ਨੂੰ ਬਿਹਤਰ ਜਾਣਦੇ ਆ, ਫਿਰ ਵੀ ਤੁਸੀਂ ਬਹੁਤ ਲੱਕੀ ਹੋ, ਬਹੁਤ ਹਾਰਡ ਵਰਕਰ ਹੋ ਜਿਹੜਾ ਤੁਸੀਂ ਇਹਨਾਂ ਦੋਨਾਂ ਆਪਣੇ ਸ਼ੌਕ ਨੂੰ ਅਤੇ ਡਿਊਟੀ ਨੂੰ ਪੈਰਲ ਚਲਾ ਰਹੇ ਹੋ। ਇੱਕ ਗੀਤ ਜਿਹੜਾ ਹੋਰ ਕੋਈ ਜਿਹੜਾ ਜਿਵੇਂ ਕੋਵਿਡ 'ਤੇ ਜਾਂ ਕਿਸੇ ਹੋਰ ਚੀਜ਼ 'ਤੇ ਜਿਹੜਾ ਲੋਕਾਂ ਨੂੰ ਇੱਕ ਵਧੀਆ ਮੈਸੇਜ ਦਿੰਦਾ ਹੋਵੇ ਇਹ ਆਪਣੇ ਇਸ ਵੇਲੇ ਮੌਜੂਦਾ ਹਾਲਾਤਾਂ ਨੂੰ ਲੈ ਕੇ। ਜੀ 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 ਦੇਖੋ ਜੀ ਮੇਰੀ ਗੱਲ ਨਹੀਂ ਸੁਣਦੇ ਤੁਸੀਂ ਜੀ, ਅੱਜ ਕੱਲ੍ਹ ਜਿਹੜਾ ਮਾਂ ਸਰਸਵਤੀ ਦੇਣ ਜੀ ਜੀ ਮਾਂ ਸਰਸਵਤੀ ਹਮੇਸ਼ਾ ਅਸੀਂ ਪੂਜਾ ਕਲਾਕਾਰ ਹਮੇਸ਼ਾ ਪੂਜਾ ਕਰਦੇ ਜੀ, ਉਹਦੀ ਕਲਾਕਾਰ ਦੇਣ ਜਿਹੜਾ ਗਲਾ ਉਹਦੀ ਦੇਣ ਹੈ। ਫਿਰ ਵੀ ਮੈਂ ਤੁਹਾਨੂੰ ਇੱਕ ਛੋਟੇ ਜਿਹੇ ਦੋ ਬੋਲ ਸੁਣ, ਮੇਰਾ ਮੈਡਮ ਗੁਰਲੇਜ ਅਖਤਰ ਜਿਹੜੇ ਨੇ ਉਹਨਾਂ ਨਾਲ ਮੇਰਾ ਗੀਤ ਆ ਰਿਹਾ ਪੁਲਿਸ ਮਹਿਕਮੇ ਦੇ ਜੀ, ਠੀਕ ਹੈ ਜੀ, ਆਉਣ ਵਾਲਾ ਗੀਤ ਆਉਣ ਵਾਲਾ ਗੀਤ ਆ ਮੈਡਮ ਗੁਰਲੇਜ ਅਖਤਰ ਨਾਲ ਆ ਰਿਹਾ, ਉਹ ਜਲਦੀ ਸ਼ੂਟ ਹੋਵੇਗਾ ਗਾਣਾ ਜੀ। ਉਹਦੇ ਮੈਂ ਸਿਰ ਮਹਿਕਮੇ ਦੇ ਆ ਗਾਓ ਬੋਲ ਜੀ, ਕੁੜੀ ਕਹਿੰਦੀ ਹੈ ਪਾ ਕੇ ਵਰਦੀ ਤੂੰ ਹੁਣ ਆਏ ਤਿਆਰ ਵੇ, ਸੋਹਣੇ ਲੱਗਦੇ ਨੇ ਮੋਢੇ 'ਤੇ ਸਟਾਰ ਵੇ, ਮੈਂ ਤੱਕ ਤੱਕ ਭਰਾ ਸੋਹਣਿਆ, ਲੱਗ ਜਾਵੇ ਨਾ ਨਜ਼ਰ ਮੇਰੇ ਸਾਹਿਬ ਨੂੰ ਮੈਂ ਇਸੇ ਗੱਲੋਂ ਡਰਾਂ ਸੋਹਣਿਆ। ਉਹ ਕਹਿੰਦਾ ਮੇਰ ਕੀਤੀ ਮੇਰੇ ਸੱਚੇ ਕਰਤਾਰ ਨੀ, ਛੋਟੀ ਉਮਰੇ ਮੈਂ ਵੱਡਾ ਠਾਣੇਦਾਰ ਨੀ, ਮੰਨੀ ਦੀ ਮੇਰੀ ਲੁੱਕ ਬੱਲੀ ਏ, ਉਹ ਮੈਨੂੰ ਐਵੇਂ ਨਹੀਂ ਸਲੂਟ ਠਾ ਠਾ ਵੱਜਦੇ ਠਾਣੇ 'ਚ ਪੂਰੀ ਠੁੱਕ ਬੱਲੀ ਏ।